ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ। ਕੈਨੇਡਾ ਦੀ ਫੈਡਰਲ ਲਿਬਰਲ ਸਰਕਾਰ ਵੱਲੋਂ ਹਾਲ ਹੀ ਦੇ ਵਿੱਚ ਦੋ ਨਵੇਂ ਐਗਰੀਮੈਂਟ ਸਾਈਨ ਕੀਤੇ ਗਏ ਹਨ। ਪਹਿਲਾ ਐਗਰੀਮੈਂਟ ਐਨਡੀਪੀ ਦੇ ਨਾਲ ਕੀਤਾ ਗਿਆ, ਜਿਸ ਨੂੰ ਨਾਮ ਦਿੱਤਾ ਗਿਆ ਹੈ ਕੌਨਫੀਡੈਂਸ ਐਂਡ ਸਪਲਾਈ ਐਗਰੀਮੈਂਟ, ਤੇ ਦੂਸਰੀ ਡੀਲ ਓਨਟਾਰੀਓ ਸਰਕਾਰ ਦੇ ਨਾਲ ਨੈਸ਼ਨਲ ਚਾਈਲਡ ਕੇਅਰ ਸੰਬੰਧੀ ਕੀਤੀ ਗਈ ਹੈ। ਇਸੇ ਸੰਬੰਧੀ ਵਿਸਤਾਰ ਦੇ ਵਿੱਚ ਗੱਲਬਾਤ ਲਈ ਸਾਡੇ ਨਾਲ ਲਾਈਨ ਤੇ ਹਾਜ਼ਰ ਹਨ ਬ੍ਰੈਂਪਟਨ ਨਾਰਥ ਤੋਂ ਲਿਬਰਲ ਮੈਂਬਰ ਪਾਰਲੀਮੈਂਟ ਰੂਬੀ ਸਹੋਤਾ। ਸਤਿ ਸ਼੍ਰੀ ਅਕਾਲ ਰੂਬੀ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪੀਟੀਸੀ ਪੰਜਾਬੀ ਤੇ। Good morning. Wonderful to be on PTC again. ਰੂਬੀ ਜੀ, ਫੈਡਰਲ ਸਰਕਾਰ ਵੱਲੋਂ ਹਾਲ ਹੀ ਦੇ ਵਿੱਚ ਦੋ ਐਗਰੀਮੈਂਟ ਸਾਈਨ ਕੀਤੇ ਗਏ ਨੇ। ਪਹਿਲਾ ਐਗਰੀਮੈਂਟ ਫੈਡਰਲ ਐਨਡੀਪੀ ਲੀਡਰ ਜਗਮੀਤ ਸਿੰਘ ਦੇ ਨਾਲ ਕੀਤਾ ਗਿਆ ਹੈ, ਕੌਨਫੀਡੈਂਸ ਐਂਡ ਸਪਲਾਈ ਐਗਰੀਮੈਂਟ, ਤੇ ਦੂਸਰੀ ਡੀਲ ਓਨਟਾਰੀਓ ਸਰਕਾਰ ਦੇ ਨਾਲ ਨੈਸ਼ਨਲ ਚਾਈਲਡ ਕੇਅਰ ਸੰਬੰਧੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਨੈਸ਼ਨਲ ਚਾਈਲਡ ਕੇਅਰ ਦੀ, ਜਿਹੜੀ ਰੀਸੈਂਟਲੀ ਡੀਲ ਕੀਤੀ ਗਈ ਹੈ। Ontario is the last province to sign the deal. Ontario Premier Duckford ਦਾ ਕਹਿਣਾ ਸੀ ਕਿ he is waiting for the better deal for Ontarians. ਜਾਨਣਾ ਚਾਹਾਂਗੇ ਕਿ ਜਿਹੜੀ ਇਹ ਡੀਲ ਹੈਗੀ ਹੈ ਉਹ ਪਹਿਲਾਂ ਵਾਲੀ ਡੀਲ ਨਾਲੋਂ ਕਿਸ ਤਰ੍ਹਾਂ ਬੈਟਰ ਹੈ ਜੋ ਫੈਡਰਲ ਗਵਰਨਮੈਂਟ ਆਫਰ ਕਰ ਰਹੀ ਸੀ। I think ਇੱਕ perspective ਦੀ ਗੱਲ ਹੈਗੀ ਆ, ਸੈਲ ਕਰਨ ਦੀ ਗੱਲ ਹੈਗੀ ਆ। We're just very happy, ਅਸੀਂ ਬਹੁਤ ਖੁਸ਼ ਹੈਗੇ ਆ ਵੀ ਇਹ ਜਿਹੜੀ ਚਾਈਲਡ ਕੇਅਰ ਦੀ ਡੀਲ ਆ ਉਹਨਾਂ ਨੇ ਫਾਈਨਲੀ ਸਾਈਨ ਕਰ ਦਿੱਤੀ ਹੈਗੀ। ਜੋ ਜੁਲਾਈ ਦੇ ਵਿੱਚ ਉਹਨਾਂ ਨੂੰ ਡੀਲ ਦਿੱਤੀ ਜਾ ਰਹੀ ਸੀ ਉਹ ਵੀ ਇਹੀ ਡੀਲ ਸੀਗੀ। It was a good fair deal, ਇੰਨੇ ਹੀ ਪੈਸੇ ਸੀਗੇ। They have signed on to another year, ਪਰ ਇਹ continuous funding ਹੈਗੀ ਆ। ਸੋ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਬਾਕੀ provinces and territories ਨੂੰ ਉਹ extra year ਨਹੀਂ ਮਿਲ ਰਿਹਾ, ਮਿਲ ਉਹਨਾਂ ਨੂੰ ਵੀ ਰਿਹਾ। ਪਰ ਸਿਰਫ I guess ਸੋਚ ਦੀ ਗੱਲ ਹੈਗੀ ਆ what you want to save. So ਐਕਚੁਅਲੀ ਓਨਟਾਰੀਓਨਸ ਨੂੰ ਥੋੜਾ ਜਿਹਾ ਘਾਟਾ ਪਿਆ ਹੈਗਾ ਕਿਉਂਕਿ ਉਹ ਜੇ ਡੀਲ ਪਹਿਲਾਂ ਸਾਈਨ ਕਰ ਦਿੰਦੇ ਉਹਨਾਂ ਦੇ ਚਾਈਲਡ ਕੇਅਰ ਦੇ ਕਾਸਟ ਹੁਣ ਤੋਂ ਕਾਫੀ ਦੇਰ ਪਹਿਲਾਂ ਦੇ ਡਿਕਰੀਜ਼ ਹੋ ਜਾਂਦੇ। ਬਟ ਐਨੀਵੇਜ਼ ਦੇਰ ਆਏ, ਪਰ ਵੀ ਆਰ ਵੈਰੀ excited that at least ਉਹਨਾਂ ਨੇ ਇਹ ਡੀਲ ਸਾਈਨ ਕੀਤੀ ਹੈਗੀ ਆ ਐਂਡ ਓਨਟਾਰੀਓਨਸ ਨੂੰ ਵੀ ਹੁਣ ਇਹਦਾ ਬਹੁਤ ਫਾਇਦਾ ਹੋਊਗਾ। April 1st ਤੋਂ 25% ਚਾਈਲਡ ਕੇਅਰ ਦੇ ਕਾਸਟ ਜਿਹੜੇ ਹੈਗੇ ਆ ਉਹ ਡਿਕਰੀਜ਼ ਕੀਤੇ ਜਾਣੇ ਆ। ਹੋ ਸਕਦਾ ਉਹਦਾ ਕੁਝ ਟਾਈਮ ਲੱਗੇ, it could take 2 more months or so ਜਦ ਤੱਕ ਉਹਨਾਂ ਨੂੰ ਉਹ ਰੀਬੇਟ ਪ੍ਰੋਸੈਸ ਉਹ ਸ਼ੁਰੂ ਕਰ ਸਕਣ। ਪਰ ਉਹਨਾਂ ਨੂੰ ਰੈਟਰੋਐਕਟਿਵਲੀ April 1st ਦੀ ਡੇਟ ਤੋਂ ਉਹ ਪੇਮੈਂਟਸ ਦਾ ਜੋ ਫੀ ਹੈਗੀ ਆ ਵਾਪਸ ਮਿਲੂਗੀ। ਤੇ ਫਿਰ December 1st ਤੇ ਆ ਕੇ ਉਹਨਾਂ ਨੂੰ 25% ਹੋਰ ਡਿਸਕਾਊਂਟ ਮਿਲੂਗਾ, ਮਤਲਬ 50% ਦਾ ਡਿਸਕਾਊਂਟ ਤੇ ਆ ਜਾਵਾਂਗੇ ਪਹਿਲੇ ਸਾਲ ਦੇ ਵਿੱਚ। ਸੋ that is a big savings. ਮੈਂ ਅਲਬਰਟਾ ਦੀ ਫੈਮਿਲੀਜ਼ ਤੋਂ ਆਲਰੇਡੀ ਸੁਣ ਰਹੀ ਹੈਗੀ ਆ ਵੀ ਜਿਨ੍ਹਾਂ ਦੇ ਬੱਚੇ ਚਾਈਲਡ ਕੇਅਰ ਦੇ ਵਿੱਚ ਸੀ ਉਹਨਾਂ ਨੂੰ ਕੁਝ $600 ਜਾਂ ਵੱਧ per child ਉਹਨਾਂ ਨੂੰ ਸੇਵ ਹੋ ਰਿਹਾ ਹੈਗਾ already. And this is good. This is not just good for families and parents, ਉਹਨਾਂ ਲਈ ਤਾਂ ਗੁੱਡ ਹੈਗਾ ਹੀ ਆ, ਪਰ ਇਹ ਇਕੋਨਮੀ ਲਈ ਵੀ ਬਹੁਤ ਫਾਇਦੇਮੰਦ ਰਹੂਗਾ ਕਿਉਂਕਿ ਜਿਸ ਤਰ੍ਹਾਂ ਆਪਣੀ ਅੱਜ ਲੇਬਰ ਸ਼ੋਰਟੇਜ ਹੈਗੀ ਆ, we can make sure that ਜਿਹੜਾ ਚੋਇਸ ਕਈ ਵਾਰ ਲੇਡੀਜ਼ ਨੂੰ ਬਣਾਉਣਾ ਪੈਂਦਾ ਹੈਗਾ ਆ ਘਰੇ ਰਹਿਣ ਦਾ, sometimes they want to make that choice and sometimes ਉਹ ਨਾ ਚਾਹੁੰਦੇ ਵੀ ਉਹਨਾਂ ਨੂੰ ਹੀ ਬੈਕ ਸੀਟ ਲੈਣੀ ਪੈਂਦੀ ਹੈਗੀ ਆ, ਆਪਦਾ ਕਰੀਅਰ ਹੋਲਡ ਤੇ ਪਾਉਣਾ ਪੈਂਦਾ ਕਿਉਂਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਬਹੁਤ ਏਰੀਆਜ਼ ਦੇ ਵਿੱਚ women are paid less than the average man, and ਉਸ calculation ਕਰਕੇ ਆਮ ਤੌਰ ਤੇ decision ਇਹੀ ਬਣਦਾ। And culturally ਵੀ I think we know that women take care of most of the duties when it comes to children. That's the reality. So ਇਹਦੇ ਵਿੱਚ I think ਬਹੁਤ ਫਾਇਦਾ ਉਹਨਾਂ ਨੂੰ ਵੀ ਹੋਗਾ ਵੀ ਆਪਦਾ ਉਹ career continue ਕਰ ਸਕਣਗੇ। They didn't have a choice because of the cost. ਆਮ ਬੱਚੇ ਨੂੰ ਚਾਈਲਡ ਕੇਅਰ ਦਵਾਉਣਾ ਇਸ ਪ੍ਰੋਵਿੰਸ ਦੇ ਵਿੱਚ ਤਕਰੀਬਨ $1200 per child per month ਲੱਗ ਰਿਹਾ ਸੀਗਾ। ਸੋ ਇਹਦੇ ਨਾਲ ਹੌਲੀ ਹੌਲੀ ਅਸੀਂ $10 a day ਚਾਈਲਡ ਕੇਅਰ ਤੇ ਆ ਜਾਵਾਂਗੇ। But also there's going to be more jobs created too. So ਇੱਕ ਤਾਂ ਜਿਹੜੇ ਪੈਰੈਂਟਸ ਨੇ ਉਹ ਬੈਕ ਟੂ ਵਰਕ ਜਾ ਸਕਦੇ ਨੇ, ਦੂਸਰੀ ਗੱਲ ਹੈਗੀ ਆ ਜਿਹੜੀ ECE ਵਰਕਰਸ ਨੇ ਐਂਡ ਹੋਰ ਸਪੋਰਟ ਸਟਾਫ ਹੁੰਦੀ ਹੈਗੀ ਆ ਚਾਈਲਡ ਕੇਅਰ ਸੈਂਟਰਸ ਦੇ ਵਿੱਚ, ਉਹਨਾਂ ਦੀਆਂ ਜੌਬਸ ਵੀ ਕ੍ਰੀਏਟ ਹੋਣਗੀਆਂ ਐਂਡ ਸਪੇਸਿਸ ਵੀ ਕ੍ਰੀਏਟ ਕਰਾਂਗੇ। ਸੋ ਇਨਫਰਾਸਟ੍ਰਕਚਰ ਪ੍ਰੋਜੈਕਟਸ ਦੇ ਥਰੂ ਇਸ ਡੀਲ ਦੇ ਵਿੱਚ ਵੀ ਸਾਈਨ ਕੀਤਾ ਗਿਆ ਹੈਗਾ ਵੀ ਅਗਲੇ 5 ਸਾਲ ਦੇ ਵਿੱਚ ਅਸੀਂ 86,000 ਹੋਰ ਸਪੇਸਿਸ ਬਣਾਵਾਂਗੇ ਓਨਟਾਰੀਓ ਦੇ ਵਿੱਚ। Across Canada, we've committed to 250,000 spaces. Ontario ਦੇ ਵਿੱਚ 86,000 and ਇਹਦੇ ਨਾਲ ਉਹਨਾਂ ਨੂੰ pay increase ਵੀ ਮਿਲੂਗੀ। So this is going to create indirect jobs as well. So it's very, very good news for Ontario and for Canada.
ਜੀ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਓਨਟਾਰੀਓ ਨੂੰ ਇਹ ਡੀਲ ਪਹਿਲਾਂ ਸਾਈਨ ਕਰ ਲੈਣੀ ਚਾਹੀਦੀ ਸੀ ਕਿਉਂਕਿ ਕੋਈ ਖਾਸ ਫਰਕ ਡੀਲ ਦੇ ਵਿੱਚ ਹੈ ਨਹੀਂ। ਸੋ ਵਿਲ ਦੈਟ ਮੇਕ ਅ ਡਿਫਰੈਂਸ ਇਨ ਫੰਡਿੰਗ, ਕਿਉਂਕਿ ਬਾਕੀ ਪ੍ਰੋਵਿੰਸਸ ਨੇ ਪਹਿਲਾਂ ਡੀਲ ਸਾਈਨ ਕਰ ਲਈ ਸੀ ਐਂਡ ਓਨਟਾਰੀਓ ਇਜ਼ ਦ ਲਾਸਟ ਵਨ ਟੂ ਸਾਈਨ ਦ ਡੀਲ। देखो, they've lost out on some months, so that is true. ਪਰ ਦੇਖੋ ਉਹਨਾਂ ਦੀ ਟਾਈਮਿੰਗ ਤੇ ਡਿਪੈਂਡ ਸੀਗਾ, ਉਹਨਾਂ ਦੇ ਮੰਨਣ ਤੇ ਡਿਪੈਂਡ ਸੀਗਾ। ਸੋ ਇਹ ਤਾਂ ਡਗ ਫੋਰਡ ਹੀ ਤੁਹਾਨੂੰ ਐਕਸਪਲੇਨ ਕਰ ਸਕਦਾ ਵੀ ਉਹਨਾਂ ਦਾ ਡਿਸੀਜਨ ਹੁਣ ਕਿਉਂ ਬਣਿਆ ਹੈਗਾ। ਤੇ ਇੰਨੇ ਚਿਰ ਤੋਂ ਅਸੀਂ ਆਫਰ ਕਰ ਰਹੇ ਹੈਗੇ ਆ, ਬਹੁਤ ਵੱਡੀ ਇਨਵੈਸਟਮੈਂਟ ਫੈਡਰਲ ਗਵਰਨਮੈਂਟ ਨੇ ਪਾਈ ਹੈਗੀ ਆ ਇਸ ਡੀਲ ਦੇ ਵਿੱਚ। ਮਤਲਬ ਅਸੀਂ ਕਹਿ ਰਹੇ ਹੈਗੇ ਆ ਵੀ ਅਸੀਂ ਤੁਹਾਨੂੰ ਪੈਸੇ ਦੇਣ ਲਈ ਤਿਆਰ ਹੈਗੇ ਆ, ਤੁਸੀਂ ਪ੍ਰੋਗਰਾਮ ਸ਼ੁਰੂ ਕਰੋ। ਐਂਡ ਬਹੁਤ ਪ੍ਰੋਵਿੰਸਸ ਨੇ, ਜਿਸ ਤਰ੍ਹਾਂ ਤੁਸੀਂ ਦੇਖਿਆ, ਬਹੁਤ ਅਰਲੀ ਉਹਨਾਂ ਨੇ ਫਾਇਦਾ ਇਸ ਦਾ ਲੈ ਲਿਆ ਸੀਗਾ। But anyways, at the end of the day, it is a success story. We are very happy the federal government ਨੂੰ ਇਸ ਪ੍ਰੋਗਰਾਮ ਨੂੰ ਸਿਖਰ ਤੇ ਲਿਆ ਸਕੀ ਹੈਗੀ ਆ। ਐਂਡ ਜੋ ਬਹੁਤ ਡੈਕੇਡਸ ਤੋਂ ਨੈਗੋਸ਼ੀਏਟ ਕੀਤਾ ਜਾ ਰਿਹਾ ਸੀ, ਚਾਈਲਡ ਕੇਅਰ ਦਾ ਇੱਕ ਡ੍ਰੀਮ ਸੀਗਾ 50s ਤੋਂ, ਇਹ ਕਨਵਰਸੇਸ਼ਨ ਪੋਲਿਟਿਕਸ ਦੇ ਵਿੱਚ, ਗਵਰਨਮੈਂਟਸ ਦੇ ਵਿੱਚ ਸ਼ੁਰੂ ਹੋ ਗਿਆ ਸੀਗਾ, ਉਹ ਅੱਜ ਜਾ ਕੇ ਟਰੂਡੋ ਸਰਕਾਰ ਨੇ ਪੂਰਾ ਕੀਤਾ ਹੈਗਾ ਆ। ਸੋ ਇਟਸ ਅ ਗੁੱਡ ਡੇ ਫॉर ਕੈਨੇਡੀਅਨਸ। ਐਂਡ ਇਹਦਾ ਜਿਹੜਾ ਪੋਜ਼ਿਟਿਵ ਇੰਪੈਕਟ ਹੈਗਾ ਇਹ ਆਪਾਂ ਫਿਊਚਰ ਦੇ ਵਿੱਚ ਦੇਖਾਂਗੇ। ਜੀ ਜੀ, ਜਿਹੜੀਆਂ 86,000 ਚਾਈਲਡ ਕੇਅਰ ਸਪੇਸਿਸ ਓਨਟਾਰੀਓ ਦੇ ਵਿੱਚ ਬਣਾਈਆਂ ਜਾਣਗੀਆਂ, ਵਿਲ ਦੇ ਬੀ ਨਾਟ ਫॉर ਪ੍ਰੋਫਿਟ ਬੇਸਿਸ? ਸੋ ਓਨਟਾਰੀਓ ਦੇ ਵਿੱਚ ਜਿਹੜੇ ਵੀ ਲਾਇਸੈਂਸ ਡੇ ਕੇਅਰ ਪ੍ਰੋਵਾਈਡਰਸ ਨੇ ਉਹ ਇਸ ਡੀਲ ਦੇ ਵਿੱਚ ਇਨਕਲੂਡ ਕੀਤੇ ਜਾਣਗੇ। ਸੋ ਜਿੰਨੇ ਵੀ ਲਾਇਸੈਂਸ ਡੇ ਕੇਅਰਸ ਨॉन फॉर प्रॉफिट भी हो सकते हैं, फॉर प्रॉफिट भी हो सकते हैं ने। एंड इन होम केयर भी ਜਿਹੜੇ ਲਾਇਸੈਂਸਡ ਪ੍ਰੋਵਾਈਡਰਸ ਨੇ ਉਹ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੈਗੇ ਨੇ। ਜੀ ਜੀ, ਰੂਬੀ ਜੀ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਇਸ ਵੇਲੇ ਚਾਈਲਡ ਕੇਅਰ ਸਭ ਤੋਂ ਐਕਸਪੈਂਸਿਵ ਹੈਗਾ ਓਨਟਾਰੀਓ ਦੇ ਵਿੱਚ, ਔਰ ਜਿਹੜੀ ਬਿਕੋਜ਼ ਆਫ ਇਨਫਲੇਸ਼ਨ ਕਾਸਟ ਆਫ ਲਿਵਿੰਗ ਇਜ਼ ਗੋਇੰਗ ਥਰੂ ਦ ਰੂਫ। ਸੋ ਪਰ ਫੈਮਿਲੀ ਕਿੰਨੀ ਕੁ ਸੇਵਿੰਗ ਹੋਏਗੀ ਇਸ ਡੀਲ ਦੇ ਨਾਲ? Yeah, I think we can see that in this year, well, you could per family save approximately $6,000 a year. So ਇਹ ਬਹੁਤ ਵੱਡੀ savings ਹੈਗੀ ਆ। ਪਰ ਇਹ ਕੈਲਕੂਲੇਸ਼ਨ ਕਰਨਾ ਹਰ ਇੱਕ ਫੈਮਿਲੀ ਦਾ ਅਲੱਗ ਹੋਊਗਾ। ਸੋ ਇਹ ਤਾਂ ਇੱਕ ਅਪਰੋਕਸੀਮੇਟ ਫਿਗਰ ਹੀ ਮੈਂ ਤੁਹਾਨੂੰ ਦੇ ਸਕਦੀ ਹੈਗੀ ਆ। ਬਾਕੀ ਫੈਮਲੀਜ਼ ਦੇ ਬੱਚਿਆਂ ਤੇ ਡਿਪੈਂਡ ਕਰਦਾ, ਏਜ ਗਰੁੱਪਸ ਤੇ ਡਿਪੈਂਡ ਕਰਦਾ। This will cover children from age 0 to 5. Yeah. ਜੀ, ਤੇ ਜਿਹੜਾ ਓਨਟਾਰੀਓ ਦੇ ਵਿੱਚ ਚਾਈਲਡ ਕੇਅਰ ਨੂੰ $10 ਅ ਡੇ ਕਰਨ ਦਾ ਪਲਾਨ ਹੈਗਾ ਉਹ ਕਦੋਂ ਤੱਕ ਹੋਏਗਾ? ਬਿਕੋਜ਼ ਓਨਟਾਰੀਓ ਗਵਰਨਮੈਂਟ ਦੇ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਸੈਪਟੈਂਬਰ 2025 ਐਂਡ ਫੈਡਰਲ ਗਵਰਨਮੈਂਟ ਦੇ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਮਾਰਚ 2026। Yeah, so 2026 ਦਾ ਫਿਗਰ ਜੋ ਹੈਗਾ ਆ ਉਹ Ontario ਦੀ I guess agreement 'ਚ ਥੋੜਾ ਜਿਹਾ difference ਆਇਆ ਹੈਗਾ। Our goal is ਵੀ 5 ਸਾਲਾਂ ਦੇ ਵਿੱਚ ਪਹਿਲਾਂ 5 ਸਾਲ ਤੋਂ ਪਹਿਲਾਂ ਇਹ $10 ਤੱਕ ਸਾਰੇ ਕੈਨੇਡਾ ਦੇ ਵਿੱਚ ਹਰੇਕ ਪ੍ਰੋਵਿੰਸਸ ਦੇ ਵਿੱਚ ਆ ਜਾਵੇ। Of course, this $10 also approximate, ਥੋੜਾ ਫਿਗਰ ਇੱਧਰ ਉੱਧਰ ਵੀ ਹੋ ਸਕਦਾ, couple of dollars here, couple of dollars there, ਪਰ goal target ਇਹੀ ਹੈਗਾ ਆ। So let's see, we're working it out. ਜਿਹੜੇ details plan ਹੈਗਾ ਆ ਉਹ ਕੁਝ ਟਾਈਮ ਦੇ ਵਿੱਚ ਨਿਕਲੂਗਾ, ਕਿਉਂਕਿ ਹਜੇ ਜਿਹੜੇ ਲੀਗਲ ਜੋ ਲੀਗਲ ਪ੍ਰੋਫੈਸ਼ਨਲਸ ਨੇ ਉਹਨੂੰ ਫਾਈਨਲਾਈਜ਼ ਕਰ ਰਹੇ ਹੈਗੇ ਨੇ। ਸੋ ਉਸ ਤੋਂ ਬਾਅਦ ਉਹਨੂੰ ਪਬਲਿਕ ਬਣਾਇਆ ਜਾਊਗਾ ਐਂਡ ਉਹਦੇ ਵਿੱਚ ਜਿਹੜੇ ਇਹ ਡੂੰਘੇ ਡਿਟੇਲਸ ਨੇ ਉਹ ਤੁਹਾਨੂੰ ਜਦੋਂ ਮਿਲਣਗੇ। ਜੀ, ਅਨਦਰ ਕੁਐਸਚਨ ਆਈ ਹੈਵ ਇਜ਼ ਕੀ ਫੈਡਰਲ ਸਰਕਾਰ ਵੱਲੋਂ ਇਹ ਫੰਡਿੰਗ ਜਿਹੜੀ ਹੈ ਉਹ 2026 ਤੋਂ ਬਾਅਦ ਵੀ ਜਾਰੀ ਰਹੇਗੀ? ਇਸ ਫੈਡਰਲ ਗਵਰਨਮੈਂਟ ਦੇਅਰ ਫॉर ਅ ਲੌਂਗ ਟਰਮ? Yes, this is continuous funding. That's why it doesn't matter be a 5-year bilateral ਹੈਗੀ ਆ ਕਿ 6-year ਹੈਗੀ ਆ, because this is supposed to be permanent ongoing funding. ਜਿਸ ਤਰ੍ਹਾਂ healthcare ਦੇ ਵਿੱਚ ਵੀ ਅਸੀਂ ਟ੍ਰਾਂਸਫਰਸ ਦਿੰਦੇ ਹੈਗੇ ਆ ਜਦੋਂ healthcare agreement ਸਾਈਨ ਕੀਤੇ ਜਾਂਦੇ ਨੇ, ਉਹ ਵੀ ਇਸ ਤਰ੍ਹਾਂ ਦੇ ਹੀ agreements ਹੁੰਦੇ ਹੈਗੇ ਨੇ। ਪਰ it is committed, we are committed ਵੀ ਇਹ ongoing funding ਹੋਗੀ। ਐਂਡ ਸ਼ਾਇਦ ਕੋਈ ਗਵਰਨਮੈਂਟ ਨਹੀਂ ਹੋਊਗੀ ਜਿਹੜੀ ਇਸ ਨੂੰ ਆ ਕੇ ਗੱਬੇ ਦੇ ਵਿੱਚ ਰੋਕ ਦੂਗੀ, ਜਿਸ ਤਰ੍ਹਾਂ healthcare ਦੇ ਨਾਲ ਵੀ ਹੋ ਸਕਦਾ ਹੈਗਾ ਇੱਕ ਦਿਨ। ਪਰ I think as long as Canadians want these programs and as long as ਇਸ ਦਾ ਫਾਇਦਾ ਸਾਨੂੰ economically ਵੀ ਦਿਸ ਰਿਹਾ ਹੈਗਾ, GDP ਦੇ ਵਿੱਚ ਵੀ ਦਿਸ ਰਿਹਾ, and ਆਪਣੇ ਬੱਚਿਆਂ ਦੇ ਵਿੱਚ and families ਲਈ ਜੋ benefits ਦਿਸ ਰਹੇ ਹੈਗੇ ਨੇ, ਇਹ program will be permanent forever.
ਜੀ ਆਈ ਥਿੰਕ ਇਸ ਐਗਰੀਮੈਂਟ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਚਾਈਲਡ ਕੇਅਰ ਨੂੰ ਇੰਪਰੂਵ ਕਰਨ ਲਈ ਇਨਕਰੇਜ ਕੀਤਾ ਜਾਏਗਾ ਲੋਕਾਂ ਨੂੰ ਹੋਰ ਜੌਬਸ ਕ੍ਰੀਏਟ ਕੀਤੀਆਂ ਜਾਣਗੀਆਂ ਸੋ ਡਸ ਦੈਟ ਮੀਨ ਕਿ ਜਿਹੜੀ ਸੈਲਰੀਜ਼ ਹੈ ਉਹ ਵੀ ਇਨਕਰੀਜ਼ ਕੀਤੀ ਜਾਏਗੀ ਅਪਾਰਟ ਫਰੋਮ ਇਟ ਹੋਰ ਕਿਹੜੀਆਂ ਚੇਂਜਸ ਲਿਆਂਦੀਆਂ ਜਾਣਗੀਆਂ ਕੀ ਕੰਪਨਸੇਟ ਕੀਤਾ ਜਾਏਗਾ ਸੋ ਦੈਟ ਚਾਈਲਡ ਕੇਅਰ ਵਰਕਰਸ ਦੀ ਜਿਹੜੀ ਗਿਣਤੀ ਹੈਗੀ ਉਹ ਵਧੇ ਤੇ ਜਿਹੜੀ ਸਰਵਿਸਿਜ਼ ਨੇ ਉਹ ਵੀ ਵਧੇ देखो, I think you're going to hear from childcare workers. ਉਹ ਹੁਣ ਆਵਾਜ਼ ਉਠਾ ਰਹੇ ਨੇ ਉਹਨਾਂ ਦੀਆਂ ਜਿਹੜੇ ਐਸੋਸੀਏਸ਼ਨਸ ਹੈਗੀਆਂ ਨੇ ਇਸ agreement ਦੇ through ਉਹਨਾਂ ਦੀ pay ਵਧੂਗੀ immediately I believe an ECE worker will be at $18 in Ontario and support worker at 20 something dollars ਪਰ ਉਹਨਾਂ ਦੀ ਮੰਗ ਇਸ ਤੋਂ ਵੱਧ ਹੈਗੀ ਆ and I think every year ਉਹਨਾਂ ਦੀ increase ਹੁੰਦੀ ਜਾਊਗੀ ਇਸ program ਦੇ through ਪਰ ਇਹ decision ਜੋ ਹੈਗਾ end of the day Ontario ਦਾ provincial decision ਹੈਗਾ ਵੀ base pay ਕਿੰਨੀ ਹੋਊਗੀ ਕਿਉਂਕਿ ਇਹ ਜਿਹੜੇ workers ਨੇ ਉਹ provincially regulated workers ਨੇ so it's not a this federal investment is creating jobs but a federally regulated jobs nahi hagiyan so we cannot decide as a federal government be another pay kinni hogi but we've tried minister Gould jinna ne eh agreement sire lai hegi a ਉਹਨਾਂ ਨੇ ਕਾਫੀ ਇਸ ਤੇ ਪੁਸ਼ ਕੀਤਾ ਹੈਗਾ ਪ੍ਰੈਸ਼ਰਾਈਜ਼ ਕੀਤਾ ਹੈਗਾ ਪ੍ਰੋਵਿੰਸ ਨੂੰ ਵੀ ਤਨਖਾਹ ਜਿਹੜੀ ਹੈਗੀ ਆ ਵਧਾਈ ਜਾਵੇ ਤੇ ਉਹ ਕੁਝ ਹੱਦ ਤੱਕ ਵਧਾ ਵੀ ਰਹੇ ਨੇ ਬਾਕੀ ਹੁਣ ਜਿਹੜੇ ਵਰਕਰਸ ਹੈਗੇ ਨੇ ਤੇ ਪ੍ਰੋਵਿੰਸ ਆ ਉਹ ongoing ਵੀ negotiations ਉਹਨਾਂ ਦੀਆਂ ਹੋ ਸਕਦੀਆਂ ਨੇ ਸੋ ਸ਼ਾਇਦ ਜਿੰਨਾ ਅਨਾਉਂਸ ਕੀਤਾ ਗਿਆ ਉਸ ਤੋਂ ਵੀ ਹੋ ਸਕਦਾ ਫਿਊਚਰ ਦੇ ਵਿੱਚ ਵੱਧ ਪੇ ਮਿਲੇ ਉਹਨਾਂ ਨੂੰ ਜੀ ਰੂਬੀ ਜੀ ਅਸੀਂ ਆਪਣੀ ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਾਂਗੇ ਪਰ ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ ਬ੍ਰੇਕ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ ਲਿਬਰਲ ਐਨਡੀਪੀ ਐਗਰੀਮੈਂਟ ਸੰਬੰਧੀ ਜਲਦ ਹਾਜ਼ਰ ਹੁੰਦੇ ਹਾਂ ਬਣੇ ਰਹੋ ਸਾਡੇ ਨਾਲ ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੇ ਸਾਡੀ ਗੱਲਬਾਤ ਚੱਲ ਰਹੀ ਹੈ ਬ੍ਰੈਂਪਟਨ ਤੋਂ ਲਿਬਰਲ ਮੈਂਬਰ ਪਾਰਲੀਮੈਂਟ ਰੂਬੀ ਸਹੋਤਾ ਦੇ ਨਾਲ ਰੂਬੀ ਜੀ ਅਸੀਂ ਗੱਲ ਕਰਾਂਗੇ ਲਿਬਰਲ ਐਂਡ ਐਨਡੀਪੀ ਦੀ ਡੀਲ ਦੀ ਜਿਹੜੀ ਹਾਲ ਹੀ ਦੇ ਵਿੱਚ ਲਿਬਰਲ ਸਰਕਾਰ ਵੱਲੋਂ ਕੌਨਫੀਡੈਂਸ ਇਨ ਸਪਲਾਈ ਐਗਰੀਮੈਂਟ ਐਨਡੀਪੀ ਦੇ ਨਾਲ ਸਾਈਨ ਕੀਤਾ ਗਿਆ ਹੈ ਇਸ ਨਾਲ ਕੈਨੇਡੀਅਨਸ ਨੂੰ ਤੇ ਵੋਟਰਸ ਨੂੰ ਕਿਸ ਤਰ੍ਹਾਂ ਦਾ ਫਾਇਦਾ ਹੋਏਗਾ ਜੀ ਵੋਟਰਸ ਨੂੰ ਤੁਸੀਂ ਵੋਟਰਸ ਨੂੰ ਹੀ ਪੁੱਛ ਸਕਦੇ ਆ ਐਂਡ ਮੈਂ ਵੀ ਜਦੋਂ ਆਪਦੀ ਰਾਈਟਿੰਗ ਦੇ ਵਿੱਚ ਵਾਪਸ ਆਉਂਦੀ ਆ ਜਾਂ ਮੈਸੇजेस ਦੇ ਥਰੂ ਈਮੇਲਸ ਦੇ ਥਰੂ ਫੋਨ ਕਾਲਸ ਦੇ ਥਰੂ ਉਹਨਾਂ ਦੀ ਫੀਡਬੈਕ ਲੈ ਰਹੀ ਹੈਗੀ ਆ ਐਂਡ ਫੀਡਬੈਕ ਕਾਫੀ ਪੋਜ਼ਿਟਿਵ ਆਈ ਹੈਗੀ ਆ ਜਿਸ ਤਰ੍ਹਾਂ ਕਈ ਵਾਰ ਮੀਡੀਆ ਜਾਂ ਪੋਲੀਟੀਕਲ ਸਰਕਲਸ ਦੇ ਵਿੱਚ ਓਪੀਨੀਅਨਸ ਡਿਫਰੈਂਟ ਹੁੰਦੇ ਹੈਗੇ ਆ ਜਦੋਂ ਤੁਸੀਂ ਆਮ ਬੰਦੇ ਨੂੰ ਜਾ ਕੇ ਪੁੱਛੋ ਦੇ ਆਰ ਵੈਰੀ ਐਕਸਾਈਟਿਡ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਅਸੀਂ ਇਹੀ ਸੁਣਿਆ ਸੀਗਾ people don't like elections over and over again. But minority government ਦੇ ਵਿੱਚ ਹਮੇਸ਼ਾ ਹੀ ਇਹ ਖਤਰਾ ਹੁੰਦਾ ਆ that governments want of course a majority governments deliver ਕਰਨਾ ਚਾਹੁੰਦੀਆਂ ਹੈਗੀਆਂ ਨੇ Canadians ਲਈ ਪਰ Canadians ਨੇ ਸਾਨੂੰ ਇਹੀ ਇਸ election ਤੋਂ ਬਾਅਦ ਦੱਸਿਆ ਹੈਗਾ they want us to work together so ਇਸ agreement ਦੇ through we are working together ਪਹਿਲਾਂ ਵੀ ਅਸੀਂ ਬਹੁਤ steps ਲਏ ਹੈਗੇ ਨੇ Canadians have seen pandemic ਦੇ ਦੌਰਾਨ ਵੀ ਸਾਰੀਆਂ governments ਸਾਰੀਆਂ parties ਇਕੱਠੀਆਂ ਕੰਮ ਕਰ ਰਹੀਆਂ ਸੀ and different levels of government ਨੇ ਵੀ ਕਾਫੀ ਇੱਕ ਦੂਜੇ ਦਾ ਸਾਥ ਦਿੱਤਾ ਹੈਗਾ ਇਸ ਪੈਂਡੈਮਿਕ ਦੇ ਵਿੱਚ ਪਰ ਕੁਝ ਇਸ਼ੂਜ਼ ਹੁੰਦੇ ਆ ਜਿੱਥੇ ਉਹ ਸਾਥ ਨਹੀਂ ਮਿਲ ਰਿਹਾ ਸੀਗਾ ਐਂਡ ਖਾਸ ਕਰਕੇ ਹੁਣ ਜਿਸ ਤਰ੍ਹਾਂ ਆਪਾਂ ਦੇਖਿਆ ਜਿਹੜੀ ਟੌਕਸਿਕ এনवायरमेंट ਹੈਗੀ ਆ ਪਾਰਲੀਮੈਂਟ ਦੀ ਚੈਂਬਰ ਦੇ ਵਿੱਚ ਉਹ ਥੋੜੀ ਵੱਧ ਰਹੀ ਸੀਗੀ ਕੁਝ ਹਫ਼ਤਿਆਂ ਤੋਂ ਜਦੋਂ ਤੋਂ ਟਰੱਕਰਸ ਪ੍ਰੋਟੈਸਟ ਵੀ ਸ਼ੁਰੂ ਹੋਏ ਨੇ we've seen a lot of polarization and we want to bring people together so ਇਸ agreement ਦੇ through stability ਮਿਲੂਗੀ ਚਾਰ ਹੋਰ budgets ਵੀ ਆਉਣਗੇ ਪੇਸ਼ ਕੀਤੇ ਜਾਣਗੇ ਇਸ agreement ਦੇ through and Canadians, I think, for the most part, they are happy. They are happy that ਉਹਨਾਂ ਲਈ ਵੀ ਕੁਝ predictability ਹੈਗੀ ਆ ਉਹਨਾਂ ਨੂੰ ਇਸ agreement ਦੇ ਵਿੱਚ ਕੁਝ ਖਾਸ areas ਵੀ ਉਹ identify ਕੀਤੇ ਗਏ ਨੇ ਜਿੱਥੇ ਅਸੀਂ ਇੱਕ ਦੂਜੇ ਦਾ ਸਾਥ ਦੇਵਾਂਗੇ ਪਰ of course ਇੱਕ coalition ਵੀ ਨਹੀਂ ਹੈਗੀ ਜਿਸ ਤਰ੍ਹਾਂ ਕਈ ਲੋਕ you might be familiar with a coalition government coalitions ਦੇ ਵਿੱਚ ਦੂਸਰੀ ਪਾਰਟੀ ਨੂੰ ਕੈਬਨਿਟ ਦੇ ਵਿੱਚ ਲਿਆ ਜਾਂਦਾ ਹੈਗਾ ਆ ਜਾਂ ਇਸ ਤਰ੍ਹਾਂ ਦੀ ਡੀਲਸ ਬਣਦੇ ਹੈਗੇ ਆ it's not that it's different from that it just states ਵੀ ਇਸ ਮੁੱਦਿਆਂ ਤੇ ਅਸੀਂ agree ਕਰਦੇ ਹੈਗੇ ਆ ਇਸ ਮੁੱਦਿਆਂ ਤੇ ਅਸੀਂ ਇਕੱਠੇ ਕੰਮ ਕਰਾਂਗੇ ਤੇ ਜਦੋਂ ਕੋਈ confidence ਦੀ ਵੋਟ ਹੋਊਗੀ ਜਿਸ ਦੇ ਨਾਲ government election trigger ਹੋ ਸਕਦੀ ਹੈਗੀ ਆ
ਉਹ ਅਸੀਂ ਨਹੀਂ ਹੋਣ ਦੇਵਾਂਗੇ but there's still issues ਜਿੱਥੇ ਜਿਵੇਂ ਲਿਬਰਲ ਪਾਰਟੀ ਦੇ ਕੁਝ ਅਲੱਗ ਵੈਲਿਊਜ਼ ਹੈਗੇ ਨੇ ਇਕਨੋਮੀ ਨੂੰ ਲੈ ਕੇ ਐਂਡ ਹੋਰ ਵੀ ਕੁਝ ਮੁੱਦੇ ਹੈਗੇ ਨੇ ਜਿਹਦੇ ਤੇ ਅਸੀਂ ਕਈ ਵਾਰ ਨਹੀਂ ਐਗਰੀ ਕਰਦੇ ਹੈਗੇ ਉਸ ਮੁੱਦਿਆਂ ਤੇ ਅਸੀਂ ਫਿਰ you know NDP might vote differently on those things. That's okay. Conservatives might vote differently, and ho sakda conservatives naal sada kuch cheeਜ਼ਾਂ ਤੇ ਤਾਲਮੇਲ ਬਣ ਜਾਵੇ and ਉਸ ਚੀਜ਼ਾਂ ਤੇ ਅਸੀਂ ਉਹਨਾਂ ਦੇ ਨਾਲ ਇਕੱਠੇ ਕੰਮ ਕਰ ਸਕਦੇ ਹਾਂ ਪਰ ਇਹਦੇ ਨਾਲ at least we know that ਅਸੀਂ ਪਲਾਨ ਕਰ ਸਕਦੇ ਹਾਂ ਪ੍ਰੋਪਰਲੀ ਅਗਲੇ 4 ਬਜਟਸ ਲਈ ਵੀ ਕੈਨੇਡੀਅਨਸ ਨੂੰ ਕਿਸ ਤਰ੍ਹਾਂ ਅਸੀਂ ਜਿਹੜੀਆਂ ਵਾਅਦੇ ਉਹਨਾਂ ਦੇ ਨਾਲ ਕੀਤੇ ਆ ਕਿਸ ਤਰ੍ਹਾਂ ਉਹਨਾਂ ਵਾਅਦਿਆਂ ਤੇ ਅਸੀਂ ਡਿਲੀਵਰ ਕਰਨਾ ਹੈਗਾ ਜੀ ਜਿਸ ਤਰ੍ਹਾਂ ਤੁਸੀਂ ਮੈਂਸ਼ਨ ਕੀਤਾ ਹੈ ਕਿ ਤੁਸੀਂ ਪਲਾਨ ਕਰ ਸਕਦੇ ਹੋ ਫॉर ਨੈਕਸਟ 4 ਬਜਟਸ ਸੋ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਅਗਰੀਮੈਂਟ ਹੈ ਉਹ ਕੈਨੇਡਾ ਦੇ ਫੇਵਰ ਦੇ ਵਿੱਚ ਕੰਮ ਕਰੇਗਾ ਬਿਕੋਜ਼ ਅਸੀਂ ਆਲਰੇਡੀ ਇਸ ਵੇਲੇ ਡੈਫਿਸਿਟ ਦੇ ਵਿੱਚ ਹੈਗੇ ਆ $144 ਬਿਲੀਅਨ ਇਜ਼ ਦ ਡੈਫਿਸਿਟ ਲੇਕਿਨ ਜਿਹੜੀਆਂ ਮੰਗਾਂ ਐਨਡੀਪੀ ਵੱਲੋਂ ਕੀਤੀਆਂ ਜਾ ਰਹੀਆਂ ਨੇ ਜਗਮੀਤ ਸਿੰਘ ਇਜ਼ ਡਿਮਾਂਡਿੰਗ ਨੈਸ਼ਨਲ ਫਾਰਮਾ ਕੇਅਰ ਐਂਡ ਨੈਸ਼ਨਲ ਡੈਂਟਲ ਕੇਅਰ ਪ੍ਰੋਗਰਾਮ ਵਿਚ ਵਿਲ ਆਫ ਕੋਰਸ ਐਡ ਮੋਰ ਮਨੀ ਇਨਟੂ ਦ ਡੈਫਿਸਿਟ so ਜਿਸ ਤਰ੍ਹਾਂ agreement ਦੇ ਵਿੱਚ ਵੀ ਤੁਸੀਂ and ਉਹਨਾਂ ਦੇ statements ਦੇ through ਵੀ ਦੇਖਿਆ ਹੋਣਾ ਹੈਗਾ ਆ that we are going at a very incremental pace so ਇਹ programs slowly bring in ਕੀਤੇ ਜਾਣੇ ਆ at the right time we are going to assess ਵੀ ਕਿਸ ਤਰ੍ਹਾਂ deficit ਤੇ effect ਪਏਗਾ and ਕਿਸ ਤਰ੍ਹਾਂ ਅਸੀਂ ਇਹਨੂੰ proper time ਤੇ ਲੈ ਕੇ ਆਉਣਾ ਜਦੋਂ when we can handle the cost of these programs so ਇਹ ਚੀਜ਼ਾਂ negotiate ਕੀਤੀਆਂ ਜਾ ਰਹੀਆਂ ਹੈਗੀਆਂ ਨੇ and you know ਜਿਸ ਤਰ੍ਹਾਂ agreement ਤੁਸੀਂ ਦੇਖਿਆ it is a little bit more high level ਪਰ ਉਹ ਚੀਜ਼ ਜਿਹੜੇ details ਨੇ ਕਿਸ ਦੇ ਲਈ available ਹੋਊਗਾ ਕਿ ਕਿਸ point ਤੱਕ ਅਸੀਂ fund ਕਰ ਸਕਦੇ ਹਾਂ ਇਸ time ਤੇ we're going to work on that so that Canadians ਦੇ ਸਿਰ ਬੋਝ ਨਾ ਪਵੇ Canadians ਨੂੰ ਇਸ ਦਾ ਫਾਇਦਾ ਹੀ ਫਾਇਦਾ ਹੋਵੇ ਜੀ ਆਪੋਜੀਸ਼ਨ ਦੀ ਗੱਲ ਕਰੀਏ ਤੇ ਲੀਡਰਸ ਦਾ ਕਹਿਣਾ ਹੈ ਕਿ ਕੰਜ਼ਰਵੇਟਿਵ ਲੀਡਰ ਦਾ ਕਹਿਣਾ ਹੈ ਕਿ ਦਿਸ ਇਜ਼ ਅ ਪਾਵਰ ਗ੍ਰੈਬ ਬਿਕਾਜ਼ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਪਾਵਰ ਦੇ ਵਿੱਚ ਰਹਿਣਾ ਚਾਹੁੰਦੇ ਨੇ ਦੈਟਸ ਵਾਈ ਹੀ ਸਾਈਨਡ ਦਿਸ ਐਗਰੀਮੈਂਟ ਐਂਡ ਬਲੌਕ ਕਿਊਬੈਕਵਾ ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਕਹਿਣਾ ਹੈ ਦਿਸ ਇਜ਼ ਅ ਫਾਲਸ ਮੈਜੋਰਿਟੀ ਐਂਡ ਕੇਸ ਬਾਈ ਕੇਸ ਵੀ ਸਪੋਰਟ ਲਿਬਰਲ ਗਵਰਨਮੈਂਟ ਜਿਹੜੀ ਹੈ ਉਹ ਲੈ ਸਕਦੀ ਸੀ ਸੋ ਵਾਟ ਡੂ ਯੂ ਵਾਂਟ ਟੂ ਸੇ ਔਨ ਦਿਸ Look, this isn't anything new. Parties work together, and ਉਹਨਾਂ ਨੇ ਕੁਛ ਨਾ ਕੁਛ ਤਾਂ opposition ਨੇ ਕਹਿਣਾ ਹੀ ਹੈਗਾ ਆ ਪਰ working together ਜਿਹੜਾ ਆਮ ਕੈਨੇਡੀਅਨ ਹੈਗਾ ਉਹ ਇਹੀ ਚਾਹੁੰਦਾ ਹੈਗਾ ਪਿਛਲੀ ਇਲੈਕਸ਼ਨ ਤੋਂ ਬਾਅਦ ਵੀ ਲੋਕ ਮੇਰੇ ਕੋਲ ਆ ਕੇ ਕਹਿ ਰਹੇ ਸੀ ਕਿ ਤੁਹਾਡੀ ਹੁਣ ਮਾਈਨੋਰਿਟੀ ਬਣੀ ਆ I hope you'll be able to work with other parties ਅਸੀਂ ਚਾਹੁੰਦੇ ਹੈਗੇ ਆ ਵੀ ਤੁਸੀਂ ਇਕੱਠੇ ਕੰਮ ਕਰਕੇ deliver ਕਰ ਸਕੋ and a lot of people were pointing ਵੀ ਸ਼ਾਇਦ NDP and Liberal ਦੀ ਇਸ ਤਰ੍ਹਾਂ ਕੋਈ agreement ਜਾਂ partnership ਹੋ ਸਕਦੀ ਹੈ ਹੈਗੀ ਆ and ਆਪਾਂ ਦੇਖਦੇ ਵੀ ਆ ਰਹੇ ਹੈਗੇ ਆ ਕੁਝ ਸਾਲਾਂ ਤੋਂ ਵੀ we have been working together so ਜੇ ਇਹ formal agreement ਨਾ ਸਾਈਨ ਹੁੰਦੀ ਤਾਂ ਵੀ ਅਸੀਂ ਇਕੱਠਿਆਂ ਨੇ ਕੰਮ ਕਰਨਾ ਹੀ ਕਰਨਾ ਸੀਗਾ ਜੇ ਅਸੀਂ deliver Canadians ਲਈ ਕਰਨਾ ਚਾਹੁੰਦੇ ਹੈਗੇ ਆ ਤੇ ਇਸ agreement ਦੇ ਨਾਲ ਬਸ ਇਹ ਹੋ ਜਾਂਦਾ ਵੀ ਥੋੜੀ ਜਿਹੀ clarity ਹੋ ਜਾਂਦੀ ਹੈਗੀ ਆ clarity and planning for us and I think Canadians want clarity ਜੀ So Liberals and NDP ਵੱਲੋਂ ਜਿਹੜੀ ਹੈ ਡੀਲ ਸਾਈਨ ਕੀਤੀ ਗਈ ਹੈ ਇਲੈਕਸ਼ਨ ਇਜ਼ ਅਨਲਾਈਕਲੀ ਟੂ ਹੈਪਨ ਅੰਟਿਲ 2025 ਸੋ ਕੀ ਲੱਗਦਾ ਹੈ ਕਿ ਲਿਬਰਲਸ ਅਗਲੇ 3 ਸਾਲਾਂ ਦੌਰਾਨ ਕੀ ਅਕੰਪਲਿਸ਼ ਕਰ ਸਕਦੇ ਨੇ ਜੋ ਇਸ ਡੀਲ ਦੇ ਬਿਨਾ ਪੋਸੀਬਲ ਨਹੀਂ ਸੀ ਦੇਖੋ ਬਹੁਤ lifetime events once in a lifetime events ਆਪਾਂ ਹੁਣ ਦੇਖੇ ਹੈਗੇ ਨੇ we've been living through it COVID-19 pandemic ਜੋ ਹੈਗਾ ਆ ਉਹਦੇ ਕਾਫੀ aftershocks and effects ਵੀ ਹੋਣੇ ਹੈਗੇ ਆ and we're seeing it with labor shortages we're seeing it in lots of different ways ਜੋ supports ਅਸੀਂ ਦਿੱਤੇ ਹੈਗੇ ਆ ਉਹਦੇ ਕਰਕੇ ਕੁਛ ਹੱਦ ਤੱਕ ਜਿਹੜੇ ਉਹ shocks ਨੇ ਉਹ ਕਟੇ ਹੈਗੇ ਨੇ so we haven't seen as high job losses or bankruptcies but you know those things could happen and in ਉਹਦੇ pandemic ਦੇ ਕਰਕੇ inflation ਵੀ ਆਪਾਂ ਦੇਖ ਰਹੇ ਹਾਂ supply chains ਦੇ problems ਦੇਖ ਰਹੇ ਹੈਗੇ ਆ so I think these are the things we need to focus on this is what we're going to work on as a government ਹੁਣ Europe ਦੇ ਵਿੱਚ Ukraine and Russia ਦੇ ਵਿੱਚ ਵਾਲੇ ਜੋ conflict ਹੈਗਾ ਆ that is having big impacts too ਅਸੀਂ ਹਜੇ ਹੁਣੀ pandemic ਦੇ ਵਿੱਚੋਂ ਨਿਕਲੇ ਹੈਗੇ ਆ ਤੇ ਆਹ ਜਿਹੜਾ issue ਹੈਗਾ ਆ ਇਹ ਹੋਰ stress ਪਾ ਰਿਹਾ ਹੈਗਾ ਆਪਣੇ systems ਤੇ and ਇਹ ਹਰ ਇੱਕ ਤੇ impact ਪੈ ਰਿਹਾ ਹੈਗਾ food supplies ਤੇ impact ਪੈ ਰਿਹਾ ਹੈਗਾ so there's so many things we need to work on and when a government doesn't have to stress about election ਆ ਰਹੀ ਹੈਗੀ ਆ ਸ਼ਾਇਦ ਕੁਝ ਮਹੀਨਿਆਂ ਤੱਕ ਜਾਂ ਇਸ ਸਾਲ ਦੇ ਵਿਚਾਲੇ then ਅਸੀਂ ਫੋਕਸ ਕਰਕੇ ਉਹ ਚੀਜ਼ਾਂ ਤੇ ਕੰਮ ਕਰ ਸਕਦੇ ਹਾਂ ਪ੍ਰੋਪਰਲੀ ਆਪਣੀ ਇਕਨੋਮੀ ਨੂੰ back on track ਲਿਆ ਸਕਦੇ ਹੈਗੇ ਆ and that's really our focus and our goal
ਜੀ ਰੂਪੀ ਜੀ, ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਤੇ ਸਾਰੀ ਜਾਣਕਾਰੀ ਸਾਡੇ ਨਾਲ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਲਈ। ਥੈਂਕ ਯੂ ਸੋ ਮਚ। ਥੈਂਕ ਯੂ। ਸੋ ਐਸੀ ਸਾਡੀ ਖਾਸ ਮੁਲਾਕਾਤ ਬ੍ਰੈਂਪਟਨ ਨਾਰਥ ਤੋਂ ਲਿਬਰਲ ਮੈਂਬਰ ਪਾਰਲੀਮੈਂਟ ਰੂਬੀ ਸਹੋਤਾ ਦੇ ਨਾਲ। ਜੇ ਤੁਹਾਡਾ ਕੋਈ ਸਵਾਲ ਹੈ ਜਾਂ ਫਿਰ ਆਪਣਾ ਕੋਈ ਵਿਚਾਰ ਤੁਸੀਂ ਸਾਡੇ ਨਾਲ ਜਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤੇ ਸਾਨੂੰ ਜ਼ਰੂਰ ਲਿਖ ਕੇ ਭੇਜੋ feedback@ptcnetwork.com ਤੇ। ਮਿਲਾਂਗੇ ਅਗਲੇ ਹਫਤੇ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਦੇਸ਼ ਦੁਨੀਆ ਦੀਆਂ ਖਬਰਾਂ ਲਈ ਤੁਸੀਂ ਬਣੇ ਰਹੋ PTC ਨਿਊਜ਼ ਦੇ ਨਾਲ।